ਇਹ ਗਾਣਾ ਉਹਨਾਂ ਨੂੰ ਚੰਗਾ ਲੱਗਿਆ ਹੋਊ ਜਿਹਨੇ ਚਾਚੇ ਮਾਮੇ ਤੋਂ ਫੋਨ ਨਹੀਂ ਕਰਾਏ ਹੁਣ, ਤੇ ਜਿਹੜੇ ਜਿਨ੍ਹਾਂ ਨੇ ਕਰਾਏ ਹੁਣ ਉਹ ਕਹਿੰਦਾ ਚਾਚੇ ਮਾਮੇ ਨੂੰ ਪੁੱਠਾ ਬੋਲਦਾ, ਇਸ ਤਾਂ ਹੀ ਬੋਲਾਂਗੇ ਜਦੋਂ ਕਿਸੇ ਸਾਲੇ ਤੋਂ ਕੁਝ ਲਿਆ ਨਹੀਂ, ਕਿਸੇ ਤੋਂ ਸਾਨ ਨਹੀਂ ਕਰਾਇਆ, ਕਾਹਦੀ ਜੀ ਕਰਨੀ ਹੈ ਦੱਸੋ, ਮੈਥੋਂ ਤਾਂ ਨਹੀਂ ਹੁੰਦੀ, ਤੁਸੀਂ ਕਰੋਗੇ।